बल्ले बल्ले 11 बेडरूम की लिस्टिंग, 4 किचना, 4 बाथरूम, लीगल ट्राइप्लैक्स, 3 यूनिट लीगल ने, प्लस फिनिश बेसमेंट है। अज थानू एडी बंब लिस्टिंग का टूर देना है ते एडे सही प्राइस उत्ते लगे है। पर चलो टूर तो अपने रियल स्टेट के चलते ही रहिंदे आ, पर अज छापने ने थानू लैरी द लिजर्ड की स्टोरी सुनाउणी है। केड़ी भला? लैरी द लिजर्ड। जे तो तुसीं इहदी स्टोरी सुनी हुई है फिर तो थानू पता, पर जे थानू लैरी द लिजर्ड की स्टोरी हले नहीं सुनी तो अज जरूर सुनियो। हो सकता है भी वह लैरी का लिजर्ड तुसी आप ही हो। जे किसी भी लैरी का लिजर्ड नूं तुसी जानते हो जिहड़ा इस स्टोरी दे नाल रिलेट करता है तो उन्हें मेरे कॉमेंट च टैग जरूर कर दिओ ताकि वह इस स्टोरी नूं चंगी तरह सुन सके। तो तुसी भी सुनो, बड़ी प्यारी ते वधिया स्टोरी है, इंस्पिरेशनल स्टोरी है, बड़े लोगों के ये जिहड़े आ कन्नां दे पर्दे चक दूगी, आई मीन अखां दे पर्दे चक दूगी। एनीवेज बाबिओ लैरी का लिजर्ड स्टोरी स्टार्ट करन लगे हाँ। लैरी एक लिजर्ड है जिवें कि आपां नूं पता है, लैरी दा लिजर्ड छिपकली आ। लैरी कहिंदा जी छोटा हुंदा है जमदा है उहदा प्यो उहनूं लै के जांदा शिकार खेडण दे लई। लैरी दा प्यो उहनूं लै के जांदा भी उहनूं ट्रेनिंग देनी है भी हुण उह वड्डा हो रिहा, जदों जिन्हां नूं इहने जवान होणा उह खुद पूरा ट्रेनड होणा चाहीदा शिकार खेडण दे लई। लैरी दी ट्रेनिंग जिहड़ी आ उह शुरू हुंदी है बाबे उह जदों लैरी जांदा है उहदे नाल आपदे प्यो दे देखदा आपदे प्यो नूं किवें शिकार खेडणा है ना। लैरी दा प्यो नूं सिखाउंदा वी टैक्नीक्स जिहड़ियां सब तों ज्यादा इंपोर्टेंट ने, समॉल टैक्नीक्स, टैक्नीकल पार्ट पहला शुरू हो जांदा उहदा। फिर उस तों बाद लैरी जिहड़ा आ प्यो नाल डेली जाणा शुरू करदा है, 1 दिन 2 दिन 5 दिन 7 दिन हफ्ता 10 दिन महीना महीना ट्रेनिंग होगी। महीना ट्रेनिंग करके लैरी जिहड़ा आ ऑलमोस्ट जिन्हों कह लो भी सारिया चीज़ों समझना शुरू कर दिंदा। फिर वह प्यो नूं कहिंदा समॉल टैक्नीक्स किहड़े वेले शिकार खेडना, टाइमिंग प्लस नाल जिहड़ी है लोकेशन वह बहुत वड्डा मैटर करती है। लोकेशन, पोजिशन, टैक्नीक्स, टाइम टू हंट, एक ही होना चाहिए। सो लैरी द लिजर्ड प्यो को पूरी एंड ट्रेनिंग ले ली। लैरी द लिजर्ड जिहड़ा महीना 2 महीने टप गए, हौली हौली करते करते देखदा देखदा लैरी का लिजर्ड वड्डा हो गया। हुण लैरी का लिजर्ड जदों वड्डा हो गया हुण उह रेडी है शिकार खेडण दे लई, राइट। लैरी दे लिजर्ड दी शिकार खेडण दी जिहड़ी जर्नी है ना उह तुसीं मिस नहीं कर सकदे। उह जर्नी बड़ी तगड़ी इंस्पिरेशनल स्टोरी है, तुहानूं उहदे चों सिखण नूं बड़ा कुछ मिलेगा। प्लस हो सकदा उह लैरी दा लिजर्ड तुसीं हो, मैं तुहानूं दस रहा। आह दूजा यूनिट आ गया, इह 2 बैडरूम दा 3 बैडरूम दा उत्ते। सब तों पहलां लैरी दे लिजर की जो जर्नी शुरू हुई रेडी हो गया, सारी उन्हें पूरी जिहड़े कह लो मैनली हुड कह लो या उहदा जिहड़ा यंग हुड कह लो आपदे प्यो तों ट्रेनिंग लिती पूरी ऐन, प्यो ने उहनूं ऐ पूरा बनाता घैंट। हुण लैरी कहिंदा ला मैं चक नूं घड़े तों कोला मैं तैयार, गभरू बन गया लैरी पूरा रेडी है। प्यो नूं पहला हंट करन लैके जाणा चाहुंदा है, लै जांदा जी। पहलां तां उह उहदा प्यो फाइंड आउट करदा वी उहदी लोकेशन जिहड़ी है कित्थे लैके जाइए, फिर एक स्पॉट लभ लेंदे आ जिथे काफ़ी इंसैक्ट्स वगैरह होंगे। पहला तो लैरी यह कहता भी मैं शिकार उत्थे खेडना है जिथे कोई होर ज़्यादा ना हो, मैं ज़्यादा रश नहीं खेडना। कारण सैल्फ डाउट, ध्यान ना सुन, कारण है बाबे सैल्फ डाउट। उन्हें यह लगता है भी जे मैं ज़्यादा लोगों के जाके शिकार खेडूंगा ना तो मे बी मैनू जे मेरे को ना खेडा गया जे सोच सैल्फ डाउट। ये बहुत लैरी द लिजर्ड की स्टोरी शुरू हो चुकी है, इंट्रस्टिंग बन जानी है। पहुंचा उन्हें बिल्कुल आपके सामने वो प्यो ने कहता लै भी लैरी आ तेरे सामने शिकार बैठा है, आ तेरे सामने शिकार बैठा है, कर ला हंट। लैरी दे लिजर्ड के प्यो ने कहता भी शिकार तेरे सामने बैठा है, कर ला हंट। लैरी पूरा तैयार, पट्टा नूं तेल ला गया है, है? लैरी पूरा तैयार पट्टा नूं तेल ला के आया, कहिंदा भी मेरा पहला शिकार है मैं घड़े तों कोला चक देना, मैं जान नहीं देना। कहिंदा लैरी पूरा ऐन तैयार सीगा, कहिंदा लै इन्नी ट्रेनिंग। सामने आके ना उस लोकेशन ते इंसैक्ट बह जांदा है, जदों इंसैक्ट सामने आके बहिंदा लैरी पूरी आदी पोजीशन लैण लग पैंदा। नॉर्मल गल आ, जदों शिपकली दे सामने कोई लिजर दे सामने कोई इंसैक्ट आउंदा उह पहलां बड़े आराम नाल मूव हुंदी है। सो लैरी इज लाइक मूविंग स्लोली, लैरी हौली हौली मूव हुंदा देखदा कोलों जाके उत्थे ही खड़ जांदा एंड स्टिल। इस टाइम लैरी दे दिमाग च की चल रहा है भी पहला मैं देख लवां मेरी लोकेशन ठीक है,
ਉਹਦੇ ਦਿਮਾਗ ਦੇ ਵਿੱਚ ਚੱਲ ਰਿਹਾ ਵੀ ਕਦੇ ਮੇਰੀ ਉੱਥੋਂ ਤੱਕ ਜਿਬ ਪਹੁੰਚੂਗੀ ਉੱਥੇ ਤੱਕ ਕਿ ਨਹੀਂ, ਹੱਥ ਪਹੁੰਚਦਾ ਕਿ ਨਹੀਂ ਪਹੁੰਚਦਾ, ਹੁਣ ਉਹਦੇ ਇਹ ਵੀ ਡਾਊਟ ਚੱਲ ਰਿਹਾ। ਲੋਕੇਸ਼ਨ ਠੀਕ ਹੈ ਨਹੀਂ ਕਿ ਠੀਕ, ਠੀਕ ਹੈ ਕਿ ਨਹੀਂ ਠੀਕ, ਇਹ ਡਾਊਟ ਹੈ। ਮੇਰਾ ਹੱਥ ਪਹੁੰਚੂਗਾ ਕਿ ਨਹੀਂ ਪਹੁੰਚੂਗਾ, ਇਹ ਵੀ ਡਾਊਟ ਹੈ। ਸੈੱਟ ਕਰ ਲੈਂਦਾ, ਪੋਜੀਸ਼ਨ ਸੈੱਟ ਕਰ ਲਈ ਲੈਰੀ ਨੇ, ਇਜ਼ ਰੈਡੀ ਟੂ ਹੰਟ ਦਾ ਡੀਲ। ਪਿੱਛੇ ਉਹਦਾ ਪਿਓ ਖੜਾ, ਪਿਓ ਉਹਨੂੰ ਗਾਲਾਂ ਕੱਢੀ ਤੇ ਤੂੰ ਕਰੀ ਕੀ ਜਾਣਾ, ਤੇਰੇ ਸਾਹਮਣੇ ਉਹ ਪਿਆ ਟਿੱਡਾ ਮਾਰ ਕੇ ਜਿਬ ਚੱਕ ਤੇ ਚੱਲ ਅੱਗੇ। ਲੈਰੀ ਕਹਿੰਦਾ ਗਿਵ ਮੀ ਸਮ ਟਾਈਮ, ਆਈ ਐਮ ਆਲਮੋਸਟ ਰੈਡੀ, ਆਈ ਐਮ ਗੋਇੰ ਟੂ ਹੰਟ ਦਿਸ ਡੀਲ ਰਾਈਟ ਨਾਓ। ਹੁਣ ਇਹ ਤੀਜੀ ਚੌਥੀ ਵਾਰ ਉਹਦਾ ਮਾਈਂਡ ਹੋਰ ਪਰਪੈਕਟ ਹੋ ਗਿਆ, ਕਿਉਂਕਿ ਉਹਨੂੰ ਕੌਨਫੀਡੈਂਸ ਵੱਧ ਗਿਆ ਵੀ ਚਲੋ ਹੁਣ ਲੋਕੇਸ਼ਨ ਹੈ ਉਹ ਵਧੀਆ ਹੋ ਗਈ, ਮੂੰਹ ਚੋਂ ਮਾਰਕੀਟ ਹੀ ਨਿਕਲਦਾ ਕਿਉਂਕਿ ਰੀਅਲ ਸਟੇਟ ਵਾਲੇ ਬੰਦੇ ਆ। ਐਨੀਵੇਜ਼ ਆ ਗਿਆ ਜੀ ਚੌਥਾ ਯੂਨਿਟ ਜਿਹਦੇ ਬੇਸਮੈਂਟ 'ਚ ਤਿੰਨ ਬੈਡਰੂਮ ਨੇ। ਆਪਾਂ ਗਏ ਥੱਲੇ, ਲੈਰੀ ਦੇ ਲਿਜ਼ਰਡ ਦੀ ਜਿਹੜੀ ਸਟੋਰੀ ਕੰਟੀਨਿਊ ਹੋ ਰਹੀ ਹੈ, ਉਹ ਲੈਰੀ ਦਾ ਲਿਜ਼ਰਡ ਤੁਸੀਂ ਵੀ ਹੋ ਸਕਦੇ ਹੋ, ਤੁਹਾਡਾ ਫਰੈਂਡ ਵੀ ਹੋ ਸਕਦਾ, ਕੋਈ ਵੀ ਹੋ ਸਕਦਾ, ਉਹਨੂੰ ਟੈਗ ਜ਼ਰੂਰ ਕਰਿਓ ਮੇਰੀ ਲਿਸਟਿੰਗ ਦੇ ਵਿੱਚ, ਇਹਦੇ ਵਿੱਚ ਵੀਡੀਓ ਦੇ ਵਿੱਚ। ਲੈਰੀ ਦਾ ਲਿਜ਼ਰਡ ਕਹਿੰਦਾ ਵੀ ਮੈਂ ਤਿਆਰ ਹਾਂ, ਹੰਟ ਸਾਹਮਣੇ ਪਿਆ ਤੇ ਮੈਂ ਕੀਤਾ ਇਨਸੈਕਟ, ਹੈ ਨਾ, ਇਨਸੈਕਟ ਆ ਕੇ ਸਾਹਮਣੇ ਬਹਿ ਗਿਆ, ਉਹਨੇ ਪੋਜੀਸ਼ਨ ਸੈੱਟ ਕਰ ਲਈ। ਹੀ ਫੀਲਸ ਕੌਨਫੀਡੈਂਟ ਕਿ ਲੋਕੇਸ਼ਨ ਹੁਣ ਠੀਕ ਹੈ, ਪੋਜੀਸ਼ਨ ਠੀਕ ਹੈ, ਮੈਂ ਇਹਦੇ 'ਤੇ ਹੰਟ ਕਰ ਦੇਣਾ। ਜਦੋਂ ਪਿਓ ਪਿੱਛੋਂ ਆਵਾਜ਼ ਮਾਰਦਾ ਵੀ ਡੂ ਇਟ, ਉਹ ਬਿਲਕੁਲ ਐਨ ਰੈਡੀ ਹੁੰਦਾ, ਬਿਲਕੁਲ ਜਿਹਨੂੰ ਕਹਿੰਦੇ ਜਮਾ ਹੀ ਰੈਡੀ ਹੁੰਦਾ ਵੀ ਮੈਂ ਹੁਣ ਬਸ ਕਰਨ ਲੱਗਾ। ਇੱਕੋ ਦਮ ਉਹ ਆਪਦੀ ਪੋਜੀਸ਼ਨ ਜਿਹੜੀ ਹੈ ਨਾ ਰਾਈਟ ਸਾਈਡ 'ਤੇ ਹੋ ਜਾਂਦਾ, 2 ਮਿੰਟ ਵੇਟ ਕਰਦਾ, ਫਿਰ ਲੈਫਟ ਸਾਈਡ 'ਤੇ ਹੋ ਜਾਂਦਾ, ਫਿਰ 2 ਮਿੰਟ ਵੇਟ ਕਰਦਾ, ਫਿਰ ਰਾਈਟ ਸਾਈਡ 'ਤੇ ਹੋ ਜਾਂਦਾ। ਹਿਸ ਚੇਂਜਿੰਗ ਪੋਜੀਸ਼ਨ, ਕਦੇ ਇੱਧਰ ਤੇ ਕਦੇ ਉੱਧਰ। ਉਹ ਕੀ ਰਿਹਾ? ਸੈਲਫ ਡਾਊਟ, ਸੈਲਫ ਡਾਊਟ। ਸ਼ਿਕਾਰ ਸਾਹਮਣੇ ਪਿਆ, ਖੇਡ ਨਹੀਂ ਹੋ ਪਾ ਰਿਹਾ, ਸੈਲਫ ਡਾਊਟ। ਹੀ ਇਜ਼ ਪ੍ਰਪੇਅਰਡ, ਪੂਰੀ ਟ੍ਰੇਨਿੰਗ ਲਿੱਤੀ ਹੋਈ ਆ, ਕਿੱਲ ਗੱਡ ਸਕਦਾ ਟੋਪੀ ਵਾਲਾ, ਪਰ ਹੋ ਨਹੀਂ ਪਾ ਰਿਹਾ। ਕਿਉਂ? ਕਿਉਂਕਿ ਸੈਲਫ ਡਾਊਟ ਆ। ਉਹਦਾ ਪਿਓ ਪਿੱਛੋਂ ਆਵਾਜ਼ ਮਾਰ ਕੇ ਕਹਿ ਰਿਹਾ ਵੀ ਲੈਰੀ ਚੱਕ ਦੇ ਘੜੇ ਤੋਂ ਪੋਲਾ ਹੋਣੀ, ਐਸੇ ਟਾਈਮ ਕਰ ਦੇ ਸ਼ਿਕਾਰ। ਤੇ ਉਹ ਲੈਰੀ ਕਹਿੰਦਾ ਆਈ ਐਮ ਗੋਇੰ ਟੂ ਡੂ ਇਟ ਰਾਈਟ ਨਾਓ। ਐਂਡ ਆਫ ਦਾ ਡੇ ਉਹ ਥੋੜਾ ਜਿਹਾ ਆਪਦਾ ਟਾਈਮ ਲੈਂਦਾ, ਕਹਿੰਦਾ ਮੈਨੂੰ ਸਿਰਫ 2 ਮਿੰਟ ਹੋਰ ਦੇ ਦਿਓ, ਬਸ ਸਿਰਫ 2 ਮਿੰਟ, ਕਹਿੰਦਾ ਮੈਨੂੰ ਹੋਰ ਦੇ ਦਿਓ, ਤੁਸੀਂ 2 ਮਿੰਟਾਂ ਬਾਅਦ ਕਰਨਾ ਮੈਂ ਸ਼ਿਕਾਰ ਕਰ ਦੇਣਾ। ਪੂਰੀ ਪੋਜੀਸ਼ਨ ਸੈੱਟ ਕਰ ਲੈਂਦਾ, ਇੱਧਰ ਉੱਧਰ ਹੋ ਕੇ ਐਨ ਪੂਰਾ ਐਨ ਪੂਰਾ ਰੈਡੀ, ਸਾਹਮਣੇ ਇਨਸੈਕਟ। ਹੁਣ ਲੈਰੀ ਨੇ ਸ਼ਿਕਾਰ ਖੇਡਣਾ, ਮਾਈਂਡ ਵੀ ਪ੍ਰਪੇਅਰ ਹੋ ਗਿਆ, ਕੌਨਫੀਡੈਂਸ ਵੀ ਆ ਗਿਆ, ਪੋਜੀਸ਼ਨ ਵੀ ਸੈੱਟ ਕਰ ਲਈ, ਸਭ ਕੁਝ ਹੋ ਗਿਆ। ਜਿਵੇਂ ਹੀ ਸ਼ਿਕਾਰ ਖੇਡਣ ਵਾਲਾ ਸੀ ਨਾ, ਦੂਜੇ ਪਾਸੋਂ ਦੀ ਇੱਕ ਹੋਰ ਜਿਹੜਾ ਲੈਰੀ ਦਾ ਆਇਆ ਕੋਈ ਕਜ਼ਨ ਗੈਰੀ ਗੁਰੀ, ਆ ਕੇ ਤੁਰ ਕੇ ਉਹਨੇ ਮਾਰੀ ਜਿਬ ਚੱਕ, ਖਾ ਕੇ ਉਹਦਾ ਇਨਸੈਕਟ ਤੇ ਹੋ ਗਿਆ। ਲੈਰੀ ਡਿਸਟਰਬ, ਕਮਲਾ ਹੋ ਗਿਆ ਲੈਰੀ ਜੀ ਨੂੰ, ਕਹਿੰਦੇ ਪਾਗਲ ਹੋ ਗਿਆ ਇੱਕ ਉਹਨਾਂ ਵੀ, ਆਹ ਕੀ ਹੋ ਗਿਆ, ਆਹ ਕੀ ਹੋ ਗਿਆ ਵੀ ਮੇਰਾ ਪਹਿਲਾ ਸ਼ਿਕਾਰ ਸੀਗਾ, ਮੈਂ ਚੱਕ ਦੇਣਾ ਸੀ ਘੜੇ ਤੋਂ ਪੋਲਾ, ਮੈਂ ਤਾਂ ਪੂਰਾ ਰੈਡੀ ਸੀ, ਮੈਨੂੰ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਸੀ, ਮੈਂ ਪੂਰਾ ਟ੍ਰੇਨ ਸੀਗਾ, ਫੁੱਲ ਟ੍ਰੇਨ ਸੀ, ਮੈਨੂੰ ਕੋਈ ਚੱਕਰ ਹੀ ਨਹੀਂ ਸੀ, ਆਈ ਵਾਜ਼ ਜਸਟ ਟੇਕ ਫਾਲਟ, ਹੈ ਨਾ। ਲੈਰੀ ਸੋ ਅਪਸੈਟ, ਲੈਰੀ ਆਪਦੇ ਪਿਓ ਕੋਲ ਭੱਜ ਕੇ ਜਾਂਦਾ, ਕਹਿੰਦਾ ਵੀ ਮੇਰੀ ਤਾਂ ਤੇਰੇ ਕੋਈ ਗਲਤੀ ਨਹੀਂ, ਮੈਂ ਤਾਂ ਪੂਰਾ ਰੈਡੀ ਸੀ ਉਹਦੇ ਲਈ। ਉਹਦਾ ਪਿਓ ਕਹਿੰਦਾ ਵੀ ਤੈਨੂੰ ਇੰਨਾ ਟਾਈਮ ਕਿਉਂ ਲਾਇਆ, ਕਹਿੰਦਾ ਮੈਨੂੰ ਇਹ ਸੀ ਵੀ ਮੇਰੀ ਪੋਜੀਸ਼ਨ ਕਿਤੇ ਠੀਕ ਹੈ ਕਿ ਨਹੀਂ ਹੈ, ਮੈਂ ਸੋਚ ਰਿਹਾ ਸੀ ਵੀ ਮੈਂ ਕਦੇ ਹੱਥੋਂ ਨਾ ਨਿਕਲ ਜੇ। ਉਹਦਾ ਪਿਓ ਨੂੰ ਸਮਝਾਉਂਦਾ ਲੈਰੀ ਦਿਸ ਇਜ਼ ਵਾਈ, ਕੋਈ ਹੋਰ ਆਇਆ ਤੇ ਉਹ ਡੀਲ ਚੱਕ ਕੇ ਲੈ ਗਿਆ। ਹੁਣ ਉਹ ਲੈਰੀ ਦਾ ਲਿਜ਼ਰਡ ਤੁਸੀਂ ਤਾਂ ਨਹੀਂ ਕਿਤੇ, ਜਿਹੜਾ 2012-13 ਤੋਂ ਵੇਟ ਕਰਦਾ ਪਿਆ, ਕਦੇ ਉਹ ਲੈਰੀ ਦਾ ਲਿਜ਼ਰਡ ਤੁਹਾਡਾ ਕੋਈ ਭੈਣ ਭਾਈ ਜਾਂ ਕੋਈ ਰਿਸ਼ਤੇਦਾਰ ਤਾਂ ਨਹੀਂ, ਜਿਹੜਾ 2014 ਤੋਂ ਘਰ ਦੇਖਣੇ ਸ਼ੁਰੂ ਕਰ ਚੁੱਕਿਆ, ਹਲੇ ਵੀ ਇਸ ਤਾਕ 'ਚ ਬੈਠਿਆ ਕਿ ਮੈਂ ਪੋਜੀਸ਼ਨ ਸੈੱਟ ਕਰ ਲਾਂ, ਹਲੇ ਵੀ ਇਸ ਤਾਕ ਦੇ ਵਿੱਚ ਬੈਠਿਆ ਕਿ ਮੇਰੀ ਲੋਕੇਸ਼ਨ ਵੀ ਠੀਕ ਹੈਗੀ, ਹਲੇ ਵੀ ਉਹ ਲੈਰੀ ਦਾ ਲਿਜ਼ਰਡ ਕਿਸੇ ਤੁਸੀਂ ਤਾਂ ਨਹੀਂ, ਜਿਹੜੇ ਇਹ ਦੇਖਦੇ ਪਏ ਹੋ ਵੀ ਸਾਨੂੰ ਕੋਈ ਡੀਲ ਆਊਗੀ ਅਸੀਂ ਛੱਡਣੀ ਨਹੀਂ। 2018 ਤੋਂ ਡੀਲਾਂ ਮਿਸ ਕਰਦੇ ਆ ਰਹੇ ਹੋ, 2019 'ਚ ਡੀਲਾਂ ਮਿਸ ਕੀਤੀਆਂ ਨੇ, ਕੁਆਲੀਫਾਈਡ ਬਾਇਰ ਹੋ ਪਰ ਹਲੇ ਤੱਕ ਲੈ ਨਹੀਂ ਪਾ ਰਹੇ, ਸੈਲਫ ਡਾਊਟ ਇਜ਼ ਸਟੋਪਿੰਗ ਯੂ। ਇਜ਼ ਦਿਸ ਦਾ ਲੈਰੀ ਦਾ ਲਿਜ਼ਰਡ ਯੂ, ਇਜ਼ ਦਿਸ ਯੂ, ਜਾਂ ਕੋਈ ਤੁਹਾਡਾ ਕੋਈ ਜਾਣਕਾਰ ਆ ਉਹਨੂੰ ਟੈਗ ਕਰੋ। ਡੋਂਟ ਬੀ ਅ ਲੈਰੀ ਦਾ ਲਿਜ਼ਰਡ, ਕਾਲ ਛਾਬੜਾ ਐਸ ਸੂਨ ਐਸ ਪੋਸੀਬਲ, ਕਿਉਂਕਿ ਆਹ ਜਿਹੜਾ ਲੀਗਲ ਟ੍ਰਾਈਪਲੈਕਸ ਪਲੱਸ ਫਿਨਿਸ਼ ਬੇਸਮੈਂਟ ਦੇ ਨਾਲ 7,90,000 ਦੀ ਲਿਸਟਿੰਗ ਲਾਈ ਆ, ਇੱਕ ਯੂਨਿਟ ਦੇ ਵਿੱਚ ਤੁਸੀਂ ਆਪ ਰਹਿ ਸਕਦੇ ਹੋ, ਦੂਜੇ 2 ਯੂਨਿਟ ਤੁਸੀਂ 3 ਯੂਨਿਟ ਰੈਂਟ 'ਤੇ ਦੇ ਸਕਦੇ ਹੋ, 2 ਯੂਨਿਟਾਂ ਦੇ ਵਿੱਚੋਂ ਤੁਹਾਡੀ ਜਿਹੜੀ ਇਹਦੀ ਮੋਰਗੇ ਦੀ ਆਲਮੋਸਟ ਪੇਮੈਂਟ ਨਿਕਲ ਜੂਗੀ ਜੇ ਤੁਹਾਡੇ ਕੋਲ ਪੈਸੇ ਪਏ ਆ। ਲੈਰੀ ਦਾ ਲਿਜ਼ਰਡ ਕਦੇ ਉਹ ਤਾਂ ਨਹੀਂ ਜਿਹਦੇ ਅਕਾਊਂਟ 'ਚ ਪੈਸੇ ਪਏ ਆ ਤੇ ਉੱਥੇ ਬੈਠਾ, ਲੈਰੀ ਦਾ ਲਿਜ਼ਰਡ ਕਦੇ ਉਹ ਤਾਂ ਨਹੀਂ ਜਿਹਦੀ ਅਪਰੂਵਲ ਵੀ ਆ ਸਕਦੀ ਹੈ ਪਰ ਇਨੀਸ਼ੀਏਟ ਨਹੀਂ ਕਰ ਪਾ ਰਿਹਾ। ਲੈਰੀ ਦਾ ਲਿਜ਼ਰਡ ਕਦੇ ਉਹ ਤਾਂ ਨਹੀਂ ਕਦੇ ਹਲੇ ਤੱਕ ਇਹ ਸੋਚਦਾ ਵੀ ਲੋਕੇਸ਼ਨ ਆਹ ਵਾਲੀ ਲੈ ਲਈਏ, ਕਦੇ ਉਹ ਵਾਲੀ ਲੈ ਲਈਏ, ਬਾਬੇ ਉਹ ਕੋਈ ਹੋਰ ਆਊਗਾ, ਇਹ ਜਿਹੜਾ ਤੁਹਾਡਾ ਮਿਸੀਸਾਗਾ ਬ੍ਰੈਂਪਟਨ GT ਵਾਲਾ ਕੋਈ ਅੰਕਲ ਆਊਗਾ, ਉਸੇ ਲੈਰੀ ਦਾ ਜਿਹੜਾ ਗੈਰੀ ਆ ਉਹਨੇ ਚੱਕ ਕੇ ਸ਼ਿਕਾਰ ਉਹ ਮਾਰਨਾ ਤੇ ਚੱਲ ਜਾਣਾ ਤੁਸੀਂ ਉੱਥੇ ਦੇ।